Hey guys, what's up? This is Husan punjabi ਤੇ ਅੱਜ ਤੁਹਾਨੂੰ ਪ੍ਰੋਟੀਨ ਦਿਖਾਉਣਾ ਮਸਲ ਬਲੇਜ ਦਾ। ਇਹਦੀ ਅਨਬਾਕਸਿੰਗ ਕਰਦੇ ਹਾਂ। ਚਲੋ ਅੱਜ ਦਾ ਕਿਹੜਾ ਪਾਸਾ ਦਿਖਾ ਕੀ ਸਰਪ੍ਰਾਈਜ਼ ਹੈ ਮਸਲ ਬਲੇਜ MB ਵੇ ਪ੍ਰੋਟੀਨ ਸਪਲੀਮੈਂਟ ਨਾਈਸ ਮਸਲ ਬਲੇਜ MB ਬਲਕ ਗੇਨਰ ਹਾਈ ਕੈਲੋਰੀ ਮਸਲ ਬਿਲਡਰ 75 ਗ੍ਰਾਮ ਪ੍ਰੋਟੀਨ 256 ਗ੍ਰਾਮ ਕਾਰਬ 6 ਗ੍ਰਾਮ ਡੇਅਰੀ ਫਾਈਬਰ ਚਾਕਲੇਟ ਫਲੇਵਰ 1 ਕਿਲੋ ਦਾ। ਕਿੰਨੇ ਦਾ ਹੈ ਬਈ? ਇਹ 1250 ਦਾ ਮੰਗਾਇਆ। Muscle Blaze MB wondering what to eat, think help gain with the MB offers free personalized diet plan to help you achieve goal. ਇਹ ਯੂਜ਼ ਕਰਨਾ ਵੀਰੇ 1 ਲੈਵਲ ਸਕੂਪ 300 ਮਿਲੀਲੀਟਰ ਮਿਲਕ ਬਲੈਂਡ ਤੇ ਇਹਨੂੰ ਸ਼ੇਕ ਕਰਨਾ 1-2 ਵਾਰੀ ਡੇਜ 2 ਵਾਰੀ ਪੀਣਾ ਵੀਰੇ। ਬ੍ਰੇਕਫਾਸਟ ਕਰਨ ਤੋਂ ਬਾਅਦ ਪੀਣਾ ਹੈ।